हाँ जी सत श्री अकाल जी, स्वागत है सारे का अपने यूट्यूब चैनल ते फेसबुक पेज ते। अज की वीडियो दे विच आपां कवर करांगे जी पशु मंडी मानसा। पशु मंडी मानसा जिहड़ी हर शुक्रवार नूं लगदी आ, अज की तरीक 8 मार्च 2024। अगे बिक्री वाले पशु जो वीडियो दे विच कवर करे अगे चल के तुहाडे नाल सांझे करांगे। कृपा करके वीडियो दे एंड तक बने रहो ते जिहड़े भरा वीडियो नूं पहली बारी देख रहे हो चैनल नूं सबसक्राइब कर लिओ ते फेसबुक पेज नूं फॉलो कर लिओ। आ जाओ फिर वीडियो करदे आ स्टार्ट जी। हाँ जी लो जी, पशु मंडी मानसा की शुरुआत करते हैं इस मज तो। एक बार खड़ी तीन निगाह मार लो तुसी, बाकी सानू तोर तूर के भी दिखावांगे। फेस क्वालिटी की चेक कर सकते हो तुसी। सिंग थोड़ा खुला जरूर है पर कुंडी आ। बॉडी बंतर की चेक कर लो तुसी, लै तुरदी तीन निगाह मार लो। एक बार पिट्ठ पुड़े की मंझ जी, बंतर बहुत चंगी है मंझ की। पिट्ठ पुड़े की बंतर देखो तुसी, प्योर मोहरां दे विच पैंदी आ। ते थण हवाने की बंतर जी नेड़े तो भी देख सकते हो तुसी। देखो जी हवाना हवूना देखो, तो थण थुण है ना जिहड़ा पूरा बिच्ची वाला थण लग्या होया देख सकते हो तुसी। देखो थण देखो, आर्डर क्वालिटी देखो, बाग माल आर्डर क्वालिटी है। तो पिट्ठ पुड़े की मंत्र देख सकते हो तुसी। बाकी डिटेल आप भाई तो पुछांगे, एक बार तुसी बॉडी मंत्र की चेक करो मज, डिटेल भाई तो पुछ लैने आप। ਬਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਈ, ਆਪਣਾ ਨਾਮ ਦੱਸ ਦਿਓ। ਰਾਜਪ੍ਰੀਤ ਨਾਮ ਹੈ ਜੀ। ਮੇਰੇ ਪਿੰਡ ਕਿਹੜਾ? ਚਨੀਰ ਬਾਈ। ਚਨੀਰ ਜ਼ਿਲ੍ਹਾ ਮਾਨਸਾ ਨਾ? ਠੀਕ ਆ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈਏ ਕਿਹੜਾ ਸੂਆ ਸੂਈ ਹੈ ਬਈ? ਇਹ ਦੂਜੇ ਸੂਆ ਹੈ। ਦੂਜਾ ਸੂਆ ਇਸ ਵਾਰ ਸੂਈ ਹੈ। ਆਪਣਾ ਵਪਾਰ ਦਾ ਕੰਮ ਆ ਕਰਦੀ ਹੈ ਬਈ? ਕਰਦੀ ਮੱਝ ਆ। ਕਰਦੀ ਮੱਝ ਆ ਤੇ ਪਹਿਲੇ ਸੂਏ ਆਪਣੇ ਕੋਲੇ ਸੀ ਨਾ ਬਈ? ਹਾਂ। ਇਸ ਵਾਰ ਕੀ ਦਿੱਤਾ ਬੱਚਾ ਬਈ ਇਹਨੇ? ਇਸ ਵਾਰੀ ਇਹਨੇ ਬਈ ਕੱਟਾ ਦਿੱਤਾ। ਬੱਚਾ ਦਿੱਤਾ ਕੱਟਾ ਤੇ ਸੂਈ ਕਿੰਨੇ ਦਿਨਾਂ ਦੀ ਹੈ ਬਈ? ਸੂਈ ਇਹ 12-13 ਦਿਨਾਂ ਦੀ ਸੂਈ ਹੋਈ। 12-13 ਦਿਨ ਹੁਣ ਸੂਈ ਨੂੰ ਹੋ ਗਏ। ਤੇ 12-13 ਦਿਨਾਂ ਦੀ ਸੂਈ ਥੱਲੇ ਦੁੱਧ ਦੀ ਗੱਲ ਕਰ ਲਈਏ ਬਈ, ਦੁੱਧ ਕਿੰਨਾ ਕੁ ਤਿਆਰ ਆ? 14 ਲੀਟਰ ਵੀ ਤਿਆਰ ਆ। ਪੂਰਾ ਤਸੱਲੀ ਵਾਲਾ? ਜਮਾਂ ਦੋ ਡੰਗ ਚਵਾ ਕੇ ਤਸੱਲੀ ਕਰ। 4 ਡੰਗ ਚੋ ਕੇ ਲੈ ਜਾਈਏ। ਠੀਕ ਆ ਬਈ। ਤੇ ਫਿਰ ਜਾਇਜ਼ ਜਾਇਜ਼ ਰੇਟ ਕੀ ਰੱਖਤਾ ਬਈ? ਜਾਇਜ਼ ਜਾਇਜ਼ ਬਈ 1.5 ਦੀ ਦੇ ਦਾਂਗੇ। ਠੀਕ ਆ, 1.5 ਚੋਂ ਬਈ ਮਾੜਾ ਮੋਟਾ 1.5 ਚੋਂ ਮਾਨਦਾਨ ਹੋ ਜੂ। ਮਾਨਦਾਨ ਠੀਕ ਆ। ਇੱਕ ਆਪਣਾ ਫੋਨ ਨੰਬਰ ਬੋਲ ਦੇ ਬਈ। 7147 3161 6 ਲਓ ਜੀ ਭਰਾਓ, ਆਹ ਬਾਈ ਦਾ ਫੋਨ ਨੰਬਰ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਬਣੋ ਜ਼ਰੂਰ ਬਣਾ ਲਿਓ। ਮੱਝ ਬਾਈ ਦੀ ਬਹੁਤ ਚੰਗੀ ਹੈ। ਲੈ ਬਾਈ ਇੱਕ ਵਾਰੀ ਤੁਰ ਕੇ ਖੁਦ ਹੈ, ਇੱਕ ਵਾਰੀ ਤੁਰਦੀ ਤੇ ਨਿਗਾਹ ਹੋਰ ਮਾਰ ਲਿਓ। ਥਣ ਹਵਾਨੇ ਦੀ ਬੰਤਰ ਦੇਖ ਲਿਓ ਤੁਸੀਂ, ਇੱਕ ਵਾਰੀ ਖੜੀ ਨੂੰ ਵੀ ਚੈੱਕ ਕਰ ਲਿਓ। ਥਣ ਥੁਣ ਬਹੁਤ ਸੋਹਣਾ ਲੱਗਿਆ ਮੱਝ ਨੂੰ। ਦੇਖੋ ਨੇੜੇ ਤੋਂ ਹਵਾਨਾ ਦੇਖ ਸਕਦੇ ਹੋ ਤੁਸੀਂ। ਤੁਰਦੀ ਨੂੰ ਇੱਕ ਵਾਰੀ ਹੋਰ ਚੈੱਕ ਕਰ ਲਿਓ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਅਤੇ ਬੰਤਰ ਬੁੰਤਰ ਮੱਝ ਦੀ ਬਹੁਤ ਚੰਗੀ ਆ। ਹਵਾਨਾ ਹਵੂਨਾ ਦੇਖੋ, ਸਾਈਡ ਤੋਂ ਵੀ ਦੇਖ ਸਕਦੇ ਹੋ, ਪੂਰਾ ਬਿੱਥੀ ਵਾਲਾ ਥਾ ਨਾ। ਅਤੇ ਦੁੱਧ ਦੁੱਧ ਵੀ ਚੰਗਾ ਬਾਈ ਦੇ ਦੱਸਣ ਮੁਤਾਬਕ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਮੰਤਰ ਇੱਕ ਵਾਰੀ ਤੁਹਾਨੂੰ ਜਮ੍ਹਾਂ ਨੇੜੇ ਤੋਂ ਵੀ ਦਿਖਾਉਂਦੇ ਹਾਂ। ਚਾਰੋ ਸਣ ਇੱਕੋ ਜਿਹੇ ਗੈਪ 'ਤੇ ਲੱਗੇ ਹੋਏ ਜੀ, ਪੂਰਾ ਬਿੱਥੀ ਵਾਲਾ ਥਣ ਲੱਗਾ। ਲੈ ਵੀ ਇੱਕ ਆ ਤੁਹਾਨੂੰ ਤੋਕੜ ਕੱਪਣ ਮੱਝ ਦਿਖਾਉਂਦੇ ਹਾਂ, ਮੱਝ ਚੰਗੀ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਬਾਕੀ ਤੋਰ ਕੇ ਵੀ ਦਿਖਾਉਂਦੇ ਹਾਂ। ਲੈ ਵੀ ਫੇਸ ਫੂਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਸਿੰਗ ਖੁੱਲ੍ਹਾ ਜ਼ਰੂਰ ਆ ਪਰ ਕੁੰਡਾ। ਬੋਡੀ ਬੰਤਰ ਦੀ ਚੈੱਕ ਕਰ ਸਕਦੇ ਹੋ ਤੁਸੀਂ ਅਤੇ ਥਣ ਹਵਾਨੇ ਚੈੱਕ ਕਰ ਲਓ। ਤੋਕੜ ਕੱਢਣਾ ਡਿਟੇਲ ਬਾਈ ਤੋਂ ਪੁੱਛ ਲੈਂਦੇ ਆਪਾਂ। ਤੋਰ ਦੇ ਬਾਈ ਥਣ ਹਵਾਨੇ ਦੀ ਬੰਤਰ ਤੁਸੀਂ ਦੇਖ ਸਕਦੇ ਹੋ, ਹਲਕੀ ਜਿਹੀ ਸਾਈਡ ਜ਼ਰੂਰ ਹੈਗੀ ਆ, ਬਾਕੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆਪਾਂ। ਬੋਡੀ ਬੰਤਰ ਦੀ ਮੱਝ ਚੰਗੀ ਹੈ ਜੀ, ਵੱਡੀ ਅਤੇ ਦੁੱਧ ਵਾਲੀ ਮੱਝ ਆ। ਕੀ ਸਾਈਡ ਜ਼ਰੂਰ ਆ, ਹੋਰ ਕੋਈ ਕਮੀ ਪੇਸ਼ੀ ਨਹੀਂ। ਮਗਰ ਬੱਚਾ ਕੱਟਾ ਬਈ? ਮਗਰ ਬੱਚਾ ਕੱਟਾ ਜੀ 6 ਮਹੀਨੇ ਸੂਈ ਨੂੰ ਹੋ ਗਏ। ਤੇ ਗੱਬਣ ਕਿੰਨੇ ਚਿਰ ਦੀ ਹੈ ਬਈ? 3.5 ਮਹੀਨੇ ਦੀ ਗੱਬਣ। 3.5 ਮਹੀਨੇ ਦੀ ਗੱਬਣ ਚੈੱਕ ਪਾਸ ਆ? ਚੈੱਕ ਪਾਸ। ਜੇ ਕਿਸੇ ਨੇ ਲੈਣੀ ਆ ਮਤਲਬ ਅਗਲਾ ਵੀ ਕਰਵਾ ਸਕਦਾ? ਹਾਂਜੀ ਕਰਵਾ। ਠੀਕ ਠੀਕ ਆ। ਤੇ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਬਈ? ਦੁੱਧ 10 ਲੀਟਰ ਹੈ ਜੀ। ਦੁੱਧ 10 ਲੀਟਰ ਪੂਰਾ ਤਸੱਲੀ ਵਾਲਾ? ਤਸੱਲੀ ਦਾ ਜੀ। ਠੀਕ ਆ। ਤੇ ਪਿੰਡ ਕਿਹੜਾ ਬਈ ਆਪਣਾ? ਦੇਖ ਪਿੰਡ ਹੈ। ਦੇਖ ਪਿੰਡ ਆ। ਰੇਟ ਰੂਟ ਕੀ ਰਹੂ ਬਈ? ਜਾਇਜ਼ਾ ਜਾਇਜ਼ਾ ਬਈ ਦੇਣ ਲੈਣ ਵਾਲਾ ਦੱਸੋ। ਦੇਣ ਲੈਣ ਵਾਲਾ 75,000 ਦੀ ਦੇ। 75,000 ਰੁਪਏ ਦੀ ਦੇ ਦੋਗੇ? ਦੇਣਾ ਹੀ ਆ। ਠੀਕ ਆ। ਲੈ ਵੀ ਮੱਝ ਤੇ ਭਰਾਵੋ ਤੁਹਾਨੂੰ ਨਿਗਾਹ ਮਰਵਾ ਦੀ ਸੀ, ਤੋਰ ਕੇ ਵੀ ਦਿਖਾਤੀ ਸੀ। ਅਤੇ ਬਾਈਆਂ ਦੱਸਣ ਮੁਤਾਬਕ 10 ਲੀਟਰ ਦੁੱਧ ਆ ਅਤੇ 3.5 ਮਹੀਨਿਆਂ ਦੇ ਕਰੀਬ ਆ ਜਿਹੜੀ ਮੱਝ ਗੱਬਣ ਆ, ਚੈੱਕ ਕਰਵਾ ਕੇ ਤੁਸੀਂ ਲਿਆ ਸਕਦੇ ਹੋ। ਅਤੇ ਫੋਨ ਨੰਬਰ ਬੋਲ ਦਿਓ ਬਾਈ ਆਪਣਾ। 86993 11029 11029 ਇਹ ਬਾਈ ਦਾ ਫੋਨ ਨੰਬਰ ਹੈ ਜੀ। ਅਤੇ ਲੈ ਵੀ ਇੱਕ ਵਾਰੀ ਹੋਰ ਨਿਗਾਹ ਮਾਰ ਲਓ ਮੱਝ 'ਤੇ, ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਬਾਈ ਨੇ ਜਿਹੜਾ
संपर्क कर लियो। लै भी एक आह ताजी सूई झोटी होर दिखाने थोनू डिटेल बाई तो पुछांगे, एक बार खड़ी ते निगाह मार लो तुसी, बाकी थोनू तोर के भी दिखावांगे। झोटी बहुत शकीन आ, पहलन झोटी लगती है, बाकी डिटेल बाई तो पुछ लाँगे। सिंगा सुंगा की पूरी कुंडी आ, फेस क्वालिटी देख सकते हो तुसी, मूँह मत्थे की पूरी सोहनी आ। तो तुरदी ते निगाह मार लो एक बार, लै लै तोर दे बई तुरेगा। थान हवाने की बंतर चेक करा दी उसनू, थोड़ा जहा डरती है, लै भी इतों चेक कर लो तुम। थाना हवाना सोना बंद आ डर चा, तो बाकी डिटेल आप सारी बाई तो पुछ लें, मुड़ ला भाई कोई नहीं। थाना हवाने की बंतर देख सकते हो तुम, थान थोड़ा जरा वधिया बिथी वाला लग्या हुआ, बंद आडर च झोटी है, पहलन झोटी लगती है, बाकी डिटेल बाई तो पुछ लें। बंतर मुंतर बहुत चंगी है झोटी की, पिट पुड़े की तो जैड ब्लैक झोटी है भाई। सताल जी, सताल नाम दस दो अपना। नाम परमिंदर। परमिंदर पिंड केड़ा भाई? पिंड अड़कवास है जी, लहरेगागे को। अड़कवास लहरेगागे दे कोल। हां जी, ये जड़ी झोटी दिखाई आप पहले ना भाई? हाँ, ये पहले सूई है जी। किन्ने दिनों की सूई है भाई? ये हफ्ते की सूई है। एक हफ्ता सूई नू हो गया तो बच्चा मगर की है भाई? ये कट्टा जी, देख सकते हो तुम, एक हफ्ता सूई नू हो गया तो बच्चा मगर कट्टा। तो हफ्ते की सूई थले दुध की गल करिए भाई, दुध किन्ना तैयार? 10 लीटर तैयार है जी। पूरी तसली करा दें? हाँ जी। ठीक है, दुपों की दो टंग चोले वाला है? दो के तीन चोले जी। ठीक है, अपनी घर दी कभी पता लगा? घर दी रखी हुई है। तो रेट की रहू भाई जायज़ ज़्यादा? रेट तो 1-5 है। देन लैन कितों कदाई हो गई? देन लैन दे देंगे 90-90 जी। 90-90 ही छड़ दोगे? होर भी हो जी माड़ा तन? हाँ माड़ा मोटा कर दें। तो फोन नंबर बोल दे अपना। 9644 9644 41-346 41-346 ठीक है जी। ये भरा बई का फोन नंबर आ, तो जे किसी भरा दे झोटी पसंद आती हुई तो संपर्क बना सकते हो। झोटी चंगी है, सुनखी है बई की, तो बई के दसने मुताबक जो 10 लीटर दुध आ, पहले सूए झोटी है जी। थोड़ा होर दिखाने एक बार खड़िया तो निगाह मार लो तुम, बाकी बाइया भी गलबात करवावे। एक बार अगों मूँह मत्थे चेक कर लो। लै पहले एक नंबर वाली तो निगाह मार लो तुम, सिंगा की जी माझा कुंडी है तो मूँह मत्थे की चेक कर सकते हो तुम। बॉडी बंतर की भी चंगी है मझ, थोड़ी जी लिस्सी जरूर आ, बाकी कोई कमी पेशी नहीं। दुध वाली माझा हवाने की बंतर तुम देख सकते हो, हवाना हवूना मझ का बहुत सोहना देख सकते हो तुम। मिल्क वेन देखो पूरी उभरिया हुई, पूरा जोड़ा बिची वाला थाना चंगी स्पेस वाला थान लग्या हो मझ नूं। तो बाकी थोनू तोर के भी दिखाने, एक बार तुर दी निगाह भी मार लियो तुम। लै एक बार तुर दी निगाह मार लियो, बाकी डिटेल आप बाई तो पुछ लें। हवाना हवूना बहुत ज्यादा चंगा मझ का, तो लिस्सी जरूर आ, कोई होर कोई कमी पिछे नहीं। दुध वाली मझ आ, तुरदी नूं चेक कर लियो देखो जी, हवाना हवूना देखो। देखो जी साइड तो भी हवाना जिहड़ा तुसीं देख सकते हो, बहुत ज्यादा सोहना हवाना मझ आ। डिटेल आप बाई नूं पुछ लें जी। ਸਤਿਕਾਲ ਜੀ, ਸਤਿਕਾਲ ਬਾਈ ਜੀ। ਆਪਣਾ ਨਾਮ ਦੱਸ ਦਿਓ ਬਾਈ। ਨਾਮ ਸੁਪਿੰਦਰ ਸਿੰਘ ਜੀ। ਸੁਪਿੰਦਰ ਸਿੰਘ ਪਿੰਡ ਕਿਹੜਾ ਬਾਈ? ਬਹਾਦਰਪੁਰ ਜੀ। ਬਹਾਦਰਪੁਰ ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਈ? ਸੰਗਰੂਰ ਜੀ। ਜ਼ਿਲ੍ਹਾ ਸੰਗਰੂਰ? ਜ਼ਿਲ੍ਹਾ ਸੰਗਰੂਰ ਹੈ। ਠੀਕ ਆ, ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਮੱਝ ਸੂਈ ਆ? ਚੌਥਾ ਸੂਆ ਜੀ। ਚੌਥਾ ਸੂਆ ਇਸ ਵਾਰ ਸੂਈ ਆ? ਹਾਂ ਜੀ ਹਾਂ ਜੀ। ਠੀਕ ਆ, ਕਿੰਨੇ ਦਿਨਾਂ ਦੀ ਸੂਈ ਆ ਬਾਈ? ਸੂਈ 10 ਦਿਨਾਂ ਦੀ ਆ ਜੀ। 10 ਦਿਨਾਂ ਦੀ ਸੂਈ ਆ ਤੇ ਬੱਚਾ ਮਗਰ ਕੀ ਆ? ਕੱਟਾ ਜੀ। ਬੱਚਾ ਮਗਰ ਕੱਟਾ ਜੀ ਦੇਖ ਸਕਦੇ ਹੋ, 10 ਦਿਨ ਹੋ ਗਏ ਮੱਝ ਨੂੰ ਸੂਈ ਨੂੰ। ਤੇ ਦੁੱਧ ਕਿੰਨਾ ਕੁ ਤਿਆਰ ਆ ਬਾਈ? ਦੁੱਧ 15 ਲੀਟਰ ਤਿਆਰ ਆ ਜੀ। ਜਮਾ ਤਸੱਲੀ ਵਾਲਾ ਬਾਲਾ ਹੋ ਜਾਂਦਾ? ਮਿਣ ਕੇ ਦਊਂ ਜੀ। ਦੋ ਡੰਗ ਮਿਣ ਕੇ? ਦੋ ਡੰਗ ਜਮਾ ਪੂਰੀ ਤਸੱਲੀ ਕਰਾ? ਹਾਂ ਫੁੱਲ ਤਸੱਲੀ ਜੀ। ਠੀਕ ਆ, ਤੇ ਜਾਇਜ਼ ਜਾਇ ਰੇਟ? ਜਾਇਜ਼ ਜਾਇ ਰੇਟ ਕਭੀ ਮੰਗਦਾ, ਬਾਕੀ ਵਾਲਾ ਮੌਕੇ ਤੇ ਹੋ ਜੂ ਜੀ। ਹੋ ਜੂ, ਵਧੀਆ ਮਾਨ ਤਾਂ ਹੋ ਜੂ ਨਾ? ਵਧੀਆ ਕਰ ਦਾਂਗੇ ਜੀ। ਠੀਕ ਆ, ਤੇ ਇਹ ਫੋਨ ਨੰਬਰ? ਫੋਨ ਨੰਬਰ 9876 ਜੀ। 9877 6250 ਤੇ ਆ ਦੂਜੀ ਝੋਟੀ ਵੀ ਆਪਣੀ ਆ? ਆਪਣੀ ਆ ਜੀ। ਲੈ ਤੇ ਵੀ ਮਾਰ ਲਓ ਭਾਈ ਨਿਗਾਹ, ਝੋਟੀ ਬਾਈ ਦੀ ਆ ਜਿਹੜੀ, ਦੂਜੀ ਵੀ ਚੰਗੀ ਆ, ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ ਤੁਸੀਂ, ਥਾਣਾ ਹਵਾਨੇ ਦੀ ਬੰਤਰ ਚੰਗੀ ਆ ਝੋਟੀ ਦੀ? ਨਾ, ਇੱਕ ਵਾਰੀ ਥਾਣਾ ਹਵਾਨੇ ਕੰਨੀ ਨਿਗਾਹ ਮਾਰ ਲਓ, ਪੂਰੀ ਸਪੇਸ ਵਾਲਾ ਜਿਹੜਾ ਥਣ ਲੱਗਿਆ ਹੋਇਆ ਝੋਟੀ ਦਾ, ਇਹਦਾ ਵੀ ਚੰਗਾ ਬੰਤਰ ਚੰਗੀ ਆ ਝੋਟੀ ਦੀ। ਲੈ ਤੋਰ ਦੇ ਬਾਈ, ਹਵਾਨਾ ਜਿਹੜਾ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਚੰਗੇ ਗੈਪ ਵਾਲਾ ਥਣ ਲੱਗਿਆ ਹੋਇਆ, ਤੇ ਹਵਾਨੇ ਦੀ ਬੰਤਰ ਬਹੁਤ ਸੋਹਣੀ ਆ ਝੋਟੀ ਦੀ ਦੇਖੋ। ਮੱਝਾਂ ਬਾਈ ਦੀਆਂ ਦੋਨੇ ਚੰਗੀਆਂ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ, ਦਰਮਿਆਨੇ ਜੇ ਕੱਦ ਦੀ ਝੋਟੀ ਆ ਤੇ ਝੋਟੀ ਚੰਗੀ ਆ, ਦੁੱਧ ਵਾਲੀ ਝੋਟੀ ਆ। ਮੋੜ ਲਿਆ ਬਾਈ, ਡਿਟੇਲ ਆਪਾਂ ਬਾਕੀ ਸਾਰੀ ਬਾਈ ਤੋਂ ਪੁੱਛ ਲੈਂਦੇ ਹਾਂ। ਮੂੰਹ ਮੱਥੇ ਦੀ ਚੈੱਕ ਕਰ ਲਓ ਤੁਸੀਂ, ਫੇਸ ਕੁਆਲਿਟੀ ਦੇਖ ਸਕਦੇ ਹੋ, ਸਿੰਗਾਂ ਦੀ ਕੁੰਡੀ ਆ। ਤੇ ਬਾਕੀ ਬਾਈ ਤੋਂ ਪੁੱਛ ਲੈਂਦੇ ਆਪਾਂ।
ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ, ਹਵਾਨਾ ਹਮੂਨਾ ਇੱਕ ਵਾਰੀ ਹੋਰ ਚੈੱਕ ਕਰਾ ਦਈਏ ਤੁਹਾਨੂੰ। ਇਹਦੀ ਕੀ ਡਿਟੇਲ ਆ ਬਾਈ? ਕਹਿਮਾ ਸੂਆ ਸੂਈ ਆ? ਦੂਜਾ ਸੂਆ ਇਸ ਵਾਰ ਸੂਈ ਆ ਤੇ ਇੱਕ ਆਪਣਾ ਵਪਾਰ ਦਾ ਕੰਮ ਆ ਕਿ ਬਾਈ? ਵਪਾਰ ਦਾ ਕੰਮ ਆ ਨਾ, ਉਹ ਸੂਈ ਆ ਨਾ ਇਹ? ਤੇ ਕਿੰਨੇ ਦਿਨਾਂ ਦੀ ਸੂਈ ਆ? 20 ਦਿਨਾਂ ਦੀ। ਬੱਚਾ ਮਗਰ ਕੱਟਾ ਜੀ? ਬੱਚਾ ਮਗਰ ਕੱਟਾ ਦੇਖ ਸਕਦੇ ਤੁਸੀਂ, ਮੱਥੇ 'ਚ ਫੂਲ ਆ। 20 ਦਿਨਾਂ ਦੀ ਸੂਈ ਆ ਤੇ 20 ਦਿਨਾਂ ਦੀ ਸੂਈ ਥੱਲੇ ਬਾਈ, ਇਹਦੇ ਥੱਲੇ ਦੁੱਧ ਕਿੰਨਾ? 11 ਲੀਟਰ ਤਿਆਰ ਆ ਜੀ, ਪੂਰੀ ਤਸੱਲੀ। 11 ਲੀਟਰ ਜੀ, ਠੀਕ ਆ। ਜਾਇਜ਼ ਜਾ ਰੇਟ ਇਹਦਾ ਬਾਈ? ਮੰਗਦੇ ਲੱਖਾਂ ਮੁੱਕ ਤੇ ਹੋਜੂ ਜੀ। ਕਿੰਨੇ ਤਾਂ ਵੀ ਆਈਡੀਆ ਜਾ ਦੇ ਦਾਂਗੇ? 90 ਦੀ ਜੀ। 90 ਦੀ ਉਹ ਜੋ ਵੀ ਮਾਨਤਾਨ ਹੋ ਜੂਗੀ? ਹੋ ਜੂ। ਠੀਕ ਆ। ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ। 98787 67252। ਲੈ ਵੀ ਮੱਝਾਂ ਵੱਜਦੀਆਂ ਦੋਨੇ ਚੰਗੀਆਂ, ਨੰਬਰ ਵੀ ਵੀਡੀਓ ਦੇ ਵਿੱਚ ਬੋਲਤਾ। ਜੇ ਕਿਸੇ ਵੀ ਭਰਾ ਦੇ ਕੋਈ ਵੀ ਨਗਾ ਜਿਹੜਾ ਦੋਨਾਂ ਦੇ ਵਿੱਚੋਂ ਕੋਈ ਪਸੰਦ ਆਉਂਦਾ ਤਾਂ ਇੱਕ ਵਾਰੀ ਸੰਪਰਕ ਜ਼ਰੂਰ ਬਣਾ ਲਿਓ। ਮੱਝਾਂ ਵੱਜਦੀਆਂ ਦੋਨੇ ਚੰਗੀਆਂ, ਥਾਲੇ ਵੀ ਦੀਆਂ ਦੋਵੇਂ ਸਾਫ਼ ਆ। ਇਹ ਵੱਡੀ ਮੱਝ ਵੀ ਤੁਹਾਨੂੰ ਤੋਰ ਕੇ ਦਿਖਾਈ ਹੈ ਅਤੇ ਝੋਟੀ ਵੀ। ਜਾਨਵਰ ਬਾਈ ਦੇ ਦੋਨੇ ਚੰਗੇ ਜੀ। ਇੱਕ ਆ ਭਰਾ, ਉਹ ਬੂਰੀ ਝੋਟੀ ਦੀ ਡਿਮਾਂਡ ਬਹੁਤ ਰਹਿੰਦੀ ਆ। ਹਰੇਕ ਵਾਰ ਭਰਾ ਪੁੱਛਦੇ ਵੀ ਕੋਈ ਬੂਰੀ ਝੋਟੀ ਹੋਵੇ। ਅੱਜ ਆਪਾਂ ਤੁਹਾਡੇ ਲਈ ਜਿਹੜੀ ਇਹ ਬੂਰੀ ਝੋਟੀ ਕਵਰ ਕਰਕੇ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਤੁਹਾਨੂੰ, ਇਹ ਕਿਸੇ ਘਰੇਲੂ ਭਰਾ ਕੋਲ ਜਿਹੜੀ ਬੂਰੀ ਝੋਟੀ ਬਕਾਊ ਆ, ਹਜੇ ਖੀਰੀ ਆ, ਦੰਦਾਂ ਦੇ ਵਿੱਚ ਜੋ ਹਜੇ ਬਿਲਡੀ ਪਾਈ ਆ, ਤੁਸੀਂ ਦੇਖ ਹੀ ਲਈ ਫੋਟੋ ਦੇ ਵਿੱਚ ਅਤੇ ਵੀਡੀਓ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਚੰਗੇ ਬੋਡੀ ਬਣਤਰ ਦੀ ਅਤੇ ਚੰਗੇ ਬੋਡੀ ਵੇਟ ਦੀ ਝੋਟੀ ਆ, ਚੰਗੀ ਪਲੀ ਹੋਈ ਝੋਟੀ ਆ। ਉਮਰ ਤਕਰੀਬਨ 2.5 ਸਾਲ ਦੇ ਕਰੀਬ ਦੱਸਿਆ ਵਾਈਆਂ ਨੇ। ਅਤੇ ਝੋ ਜਿਹੜੀ ਆਪਣੀ ਥਾਣਾ ਸੋਣਾ ਦੀ ਸਪੇਸ ਉਹ ਵੀ ਚੰਗੀ ਆ, ਮੂੰਹ ਮੱਥੇ ਦੀ ਵੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਪੂਰੀ ਕੁੰਡੀ ਆ, ਅਤੇ ਚੰਗੀ ਝੋਟੀ ਆ ਪਾਲਣ ਵਾਲੀ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਟੀਕਾ ਲੈਣ ਦੇ ਬਿਲਕੁਲ ਯੋਗ ਆ ਤਾਂ ਉੱਪਰ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦੇ ਤੁਸੀਂ।